ਇਹ ਮਾਸ਼ਾਅੱਲਾ ਜੀ ਕਡੋਰਾ ਚਾਲ ਹੋਣੀ ਪਈ ਆ ਤੱਕੋ ਲਾਈਵ ਚਾਲ ਤੁਹਾਨੂੰ ਦੱਸਣੇ ਆ ਚੈੱਕ ਕਰੋ। ਵੈਲਕਮ ਜੀ, ਉਮੀਦ ਕਰਦਾ ਹਾਂ ਸਾਰੇ ਠੀਕ ਹੋ। ਸੋ ਵੀਡੀਓ ਕਰਨੇ ਆ ਜੀ ਸ਼ੁਰੂ। ਅੱਜ ਐਵੇਂ ਆ ਜੀ, ਫਿਰ ਡੋਗ ਛੱਪਰਾਂ ਵਾਲੀ ਸਾਈਡ ਪੋਠਾ ਸ਼ੇਰ ਸ਼ਿਕਾਰਾ ਵਾਸਤੇ। ਅੱਜ ਨਾ ਪਾਣੀ ਸਿਚੁਏਸ਼ਨ ਇਹ ਹੈ ਕਿ ਪਾਣੀ ਲੈਣਾ ਪਿਆ ਜੀ, ਦੋ ਤਰ੍ਹਾਂ ਦਿਹਾੜੇ ਹੋਈ ਜੀ। ਆਸਤਾ ਆਸਤਾ ਪਾਣੀ ਮੱਠਾ ਮੱਠਾ ਲੈਣਾ ਪਿਆ। ਅਸਾਂ ਆਏ ਹਾਂ ਜੀ ਪੁਰਾਣੇ ਪੁਆਇੰਟ ਪਰ, ਉੱਥੇ ਹੀ ਤਣਾਅ ਪਤਾ ਕੁਝ ਨਿਧ ਵੀ ਆਇਆ ਵਾ ਅੱਜ। ਤਾਂ ਮੌਸਮ ਬੜਾ ਪਿਆਰਾ ਸੀ, ਰਾਤੀ ਬਾਰਿਸ਼ ਹੋਈ ਹੈ, ਤਾਂ ਅੱਜ ਮੌਸਮ ਮਾਸ਼ਾਅੱਲਾ ਗਰਮੀ ਸ਼ਰਮੀ ਕੋਣੀ ਹੈ, ਬਾਹਰ ਠੰਡੀ ਹੈ। ਤਾਂ ਡੋਰਾਂ ਸ਼ਰਾਂ ਅਸਾਂ ਤਕਰੀਬਨ ਹੁਣ ਲਾਉਣਾ ਸ਼ੁਰੂ ਕੀਤਾ ਵਾ, ਕਿਉਂਕਿ ਅੱਜ ਗੁਲਫਾਮ ਨਾਲ ਬੱਚਾ ਵੀ ਕੋਣੀ ਲੱਭਾ ਅਸਾਂ ਕਿ ਜ਼ਿਆਦਾਤਰ ਸ਼ੀਸ਼ਾ ਹੀ ਹੈ। ਆ ਸ਼ੀਸ਼ੇ ਵੀ ਤੱਕਣੇ ਆ, ਰਿਜ਼ਲਟ ਆ ਸ਼ੀਸ਼ੇ, ਪਤਾ ਲੱਗ ਸੀ ਕਿ ਕਿਆ ਕੁਝ ਲਿਖਣਾ, ਕਿਉਂਕਿ ਪਾਣੀ ਵੀ ਲੈਣਾ ਪਿਆ ਹੁਣ ਤੱਕ, ਕਿਆ ਕੁਝ ਬਣਨਾ। ਬਾਕੀ ਇਹ ਜੀ, ਕੁਝ ਭਰਾ ਸੰਗੀ ਸਾਡੇ ਪੁੱਛ ਰਹੇ ਸੀ ਜੀ, ਬੱਚਾ ਕਿਸ ਤਰ੍ਹਾਂ ਲਾਉਣੇ ਉਹ ਡੋਰਾਂ ਨਾਲ, ਕੁੰਡੀ ਨਾਲ? ਉਹ ਵੀ ਅੱਜ ਤੁਸੀਂ ਕੀ ਦੱਸਾਂ ਕਿ ਕੁੰਡੀ ਅਸਾਂ ਕਿੱਥਾਂ ਲਾਉਣੇ ਆ ਬੱਚੇ ਕੀ। ਠੀਕ, ਬੱਚੇ ਨਾਲ ਵੈਸੇ ਜ਼ੁਬਾਨੀ ਥੋੜ੍ਹਾ ਜਿਹਾ ਦੱਸਾਂ ਵੀ ਤੇ ਤੁਸੀਂ ਬਾਈ ਹੋਣਾ। ਠੀਕ, ਜਾਂ ਬੱਚੇ ਨਾਲ ਲੱਕ ਹੋਣਾ, ਉਸ ਲੱਕਿਆ ਵੀ ਸਾਨੂੰ ਕੁੰਡੀ ਲਾਉਣੀ ਪੈਣੀ ਤਾਂ ਕਿ ਜਿਹੜਾ ਨਾ ਬੱਚਾ ਜਿਨਾ ਰਹਿ। ਤਾਂ ਉਹ ਵੀ ਤੁਸੀਂ ਕੀ ਕਿਆ ਪ੍ਰੋਸੈਸ ਦੱਸਣੇ ਆ। ਬਾਕੀ ਜੇ ਕੁਝ ਲਗਾ ਇਨਸ਼ਾਅੱਲਾ, ਹਮੇਸ਼ਾ ਨਹੀਂ ਤਰ੍ਹਾਂ ਤੁਸੀਂ ਪਾਸਾਂ ਇਹ ਕਹਿ ਕੋਈ ਸ਼ੁਗਲ ਆ, ਨਾ ਲਗਾ ਤਾਂ ਇਨਸ਼ਾਅੱਲਾ ਤੁਸੀਂ ਕਿਹਾ ਡਰੋਨ ਕਲਿੱਪ ਵੀ ਦੱਸਾਂ ਇਨਸ਼ਾਅੱਲਾ। ਮੌਸਮ ਬੜਾ ਖੁਸ਼ ਹੋਆ, ਬਹੁਤ ਪਿਆਰਾ ਮੌਸਮ ਹੈ, ਇੱਕ ਨੰਬਰ ਮੈਂ ਰੱਖਿਆ ਵਾ। ਬਾਕੀ ਕੁਝ ਤਰ੍ਹਾਂ ਡੋਰਾਂ ਸਾਂ ਲਾਈਆਂ ਵਾ, ਬਾਕੀ ਅਜੇ ਕੋਈ ਕੁੰਡੀਆਂ ਕਿਸੇ ਨਾਲ ਰਣੀਆਂ ਲਾਉਣੇ ਜੋਗੀਆਂ। ਤੁਸੀਂ ਦੱਸਣੇ ਪਿਆ ਕਿ ਅਸਾਂ ਬੱਚਾ ਕਿਸ ਤਰ੍ਹਾਂ ਲਾਉਣੇ ਹਾਂ ਜੀ। ਅੱਛਾ ਜੀ, ਲੱਕਾ 'ਚ ਲਾਓ ਸੀ ਕੁੰਡੀ ਅੱਗੇ, ਇਹ ਐਪਰ ਪਰ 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 ਥੋੜ੍ਹਾ ਜਿਹਾ ਅਪਰ, ਉਹ ਥੋੜ੍ਹਾ ਪਰ, ਉਹ ਪੱਖੇ ਥੱਲਾ ਬੁਣ, ਪੱਖੇ ਥੱਲਾ ਬੁਣ, ਪੱਖਾ ਕਿਹੜਾ ਸਰ? ਐ ਥੱਲਾ ਐ ਦੋ ਬਸ। ਉਹ ਇੱਥੇ ਲਾਉਣੇ ਦਾ ਮਕਸਦ ਇਹ ਹੈ ਕਿ ਬੱਚਾ ਡੈਮੇਜ ਨਹੀਂ ਹੋਣਾ। ਠੀਕ ਹੈ, ਬੁਣ ਲਾਸੋ ਨਾ, ਜਿਸ ਨੇ ਥੱਲਾ ਤਾਂ ਡੈਮੇਜ ਹੀ ਸੁਣਾਉਣਾ, ਐਂ ਤੱਕੀ ਸਕਣਾ। ਠੀਕ ਹੈ, ਹੁਣ ਡੈਮੇਜ ਨਹੀਂ ਹੋਣਗੇ, ਉਹ ਜੀਣਾ ਰਹੇ ਸੀ, ਅਗਰ ਇਹ ਜੀਣਾ ਵੀ ਰਿਹਾ ਨਾ ਬਾਅਦ 'ਚ ਆਜ਼ਾਦ ਹੋਈ ਸੀ, ਕੱਖ ਨਹੀਂ ਹੋਣਾ। ਇਹ ਜੀ ਸਾਰਾ ਪ੍ਰੋਸੈਸ ਹੀ ਹੈ, ਤੁਸੀਂ ਇਹ ਜੀ ਡੋਰ ਤੱਕੀ ਸਕਣੇ ਹੋ, ਮਾਰ ਸੀ ਜਾਣਾ, ਇੱਥੋਂ ਹੀ ਮਾਰੀ ਬਸ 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 ਇਹ ਕੋਲ ਬਸ, ਇਸ ਤੋਂ ਜ਼ਿਆਦਾ ਨਹੀਂ ਹੋਣਾ, ਬਸ ਡੋਰਾ ਹੀ ਢਿੱਲ ਦੇ ਜੋੜੋ ਬਸ, ਹੁਣ ਆਪੂ ਜਾਸੀ ਵਾਹ ਨਾ ਲੱਗਿਆ, ਬਸ ਇਸ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ ਆ। ਅਸਾਂ ਬਲਕਿ ਕਈ ਦਫ਼ਾ ਇਸ ਤੋਂ ਵੀ ਨੇੜਾ ਰੱਖੀ ਹੋਣੀ ਆ, ਅਗਰ ਟਿੰਗਰੇ ਨੇ ਸ਼ਿਕਾਰ ਕਰਨਾ ਤਾਂ ਮੰਨ ਲਓ ਦੰਦਾਂ ਸੱਟੀਆਂ ਹੋਣੀਆਂ। ਠੀਕ ਹੈ, ਕਿਉਂਕਿ ਟਿੰਗਰਾ ਜਿਹੜਾ ਹੈ ਨਾ ਤਾਂ ਤਕਰੀਬਨ 4-5 ਫੁੱਟ ਅੱਗਾ ਹੋਣੀ ਚਾਹੀਦੀ ਹੈ, ਬਸ ਇਹ ਸੱਟੀ ਹੋਣੀ ਜੀ। ਦੋਸਤੋ ਝਿੰਗਾ ਵੀ ਆਇਆ, ਇਹ ਵੀ ਜਿੱਥੇ ਜਾਲੀਆਂ ਹੋਣੀਆਂ ਉੱਥੇ ਨਾਲ ਇਹ ਵੀ ਲੱਭਣਾ, ਤਾਂ ਕਿਸੇ ਕੋਈ ਝਿੰਗਾ ਜਨਾਬ, ਇਸਨੇ ਪਰ ਜ਼ਿਆਦਾ ਚਾਂਸ ਹੋਣੇ ਜੀ ਟਿੰਗਰਾਂ ਨੇ, ਅਗਰ ਸਿੰਘਾੜਾ ਲੱਗਣਾ ਨਾ ਜ਼ਿਆਦਾਤਰ, ਅਗਰ ਲੱਗਾ ਤਾਂ ਜਿਸ ਜਗ੍ਹਾ ਉੱਥੇ ਝਿੰਗਾ ਇਸਤੇਮਾਲ ਕਰੋ ਜਨਾਬ, ਉੱਥੇ ਤੁਸੀਂ ਸਿੰਘਾੜਾ ਲੱਗ ਸੀ। ਹੁਣ ਇੱਥੇ ਥੋੜ੍ਹਾ ਛੱਦ ਨਾ ਅਦਰ ਸਿੰਘਾੜਾ ਲੱਗਣਾ, ਜੇ ਆਹਾਂ ਪ੍ਰੋਪਰ ਨਹੀਂ ਲੈਣਾ, ਪ੍ਰੋਪਰ ਜ਼ਿਆਦਾ ਬਾਮ ਲੱਗਣਾ ਪਿਆ ਇੱਥੇ ਰਹਿੰਦਾ, ਅਤੇ ਟਿੰਗਰਾ ਕੋਈ ਪਤਲਾ ਬਿਨਾ ਲੱਗਣਾ। ਇਸ ਮਾਰੀ ਹੁਣ ਅਸਾਂ ਇਸ ਵੇਟ ਵਾਲੀ ਡੋਰਾ ਪਰ ਅੱਜ ਇਹ ਝਿੰਗੇ ਨਾਲ ਇਸਤੇਮਾਲ ਕਰਸਾਂ। ਠੀਕ ਹੈ, ਇਹ ਵੀ ਤੁਸੀਂ ਜਨਾਬ ਇੱਥੇ ਕੁੰਡੀ ਲਾਈ ਸਕਦੇ ਹੋ ਜਿੱਥੇ ਇਹ ਮੂਵ ਕਰਨਾ ਰਿਹਾ, ਬਸ ਇਹ ਡੈਮੇਜ ਨਾ ਹੋਇਆ, ਡੈਮੇਜ ਹੋਈ ਗਿਆ ਤਾਂ ਗਿਆ, ਇਸਨੇ ਪੇਟਾ ਹੀ ਕੁੰਡੀ ਕਦਾ ਨਹੀਂ ਲਾਉਣੀ। ਠੀਕ ਹੈ ਜੀ, ਅੱਛਾ ਜੀ ਦੋਸਤੋ, ਲੈਣੋਂ ਬਾਹਰ ਡੋਰਾਂ ਲੱਗੀਆਂ ਵਾ, ਠੀਕ ਹੈ, ਤੋੜੇ ਇੱਥੇ ਜੀਆਂ। ਠੀਕ ਹੈ, ਇੱਕ ਕਾਕ ਇਹ ਦਿਖ, ਇੱਕ ਇਹ ਦਿਖ, ਇੱਕ ਉਹ ਦਿਖ, ਬਾਕੀ ਤਰੇ ਸਨੇਕਾਂ ਨੂੰ ਉਹ ਅੱਗੇ ਚੁੱਕਿਆ ਜੀਆਂ, ਉਹ ਤੁਸੀਂ ਡੱਬਾ ਦਿਸਣਾ ਸੀ, ਬੱਚਿਆਂ ਨੇ ਡੱਬਾ ਪਿਆ ਅਸੀਂ, ਛੇ ਦੀ ਆਖਰੀ ਹੈ ਟੋਟਲ, ਅਸੀਂ ਕਾਕ ਅੱਜ ਲਾਏ 6 ਕਾਕ, ਵੈਸੇ ਅਸੀਂ 4 ਲਾਉਣੇ ਹੋਣੇ ਹਾਂ, ਤਾਂ ਇੱਕ ਵੇਟ ਵਾਲੀ ਲੱਗੀ ਵੀ, ਇਸ ਨੇ ਲੱਗਾ ਵਾ ਝਿੰਗਾ। ਠੀਕ ਹੈ, ਇਸ ਨੇ ਚਾਹ ਲਓ ਸੀ, ਪਰ ਜੇ ਹੋਈ ਵੀ ਨਾ ਟੈਮ ਆ ਲਓ ਸੀ, ਅਜੇ ਇੱਕਦਮ ਨਹੀਂ ਆਉਣੀ ਜੇ ਹੋਈ ਤਾਂ। ਠੀਕ ਹੈ, ਬਾਕੀ ਕਾਕਾਂ ਬੁਲਾਉਣੇ ਤੱਕਣੇ ਆ, ਇਸ ਅੱਧੇ ਘੰਟੇ ਬਾਅਦ ਚਾਲ ਸਟਾਰਟ ਹੋਣੀ ਹੋਣੀ ਜੀ, ਉਹਨੂੰ ਤੱਕਣੇ ਕਿਹਾ, ਕਿਉਂਕਿ ਪਾਣੀ ਵੀ ਜਿਹੜਾ ਕਾਫੀ ਲਈ ਆ, ਇਹ ਤਾਂ ਕਿਸੇ ਕੋਲ ਬਾੜੀ ਵੀ ਲਈ ਆ ਪਾਣੀ, ਤੱਕੋ ਕਿਆ ਬਣਨਾ ਫਿਰ। ਚਾਲ ਹੋਈ ਆ ਇੱਕ ਜੀ, ਉਹ ਸਿਰੇ ਲਈ ਕਾਕਾ, ਪਰ ਥੋੜ੍ਹਾ ਅੱਗਾ ਹੋਈ ਜਾਓ ਜੀ, ਅੱਗਾ ਵੀ ਕੱਢੋ, ਮਿਸ ਹੋਈ ਗਈ ਕੋਣੀ, ਫਿਰ ਸੱਟੀ ਉੱਠੋ ਡੋਰ, ਇਹ ਚਾਲ ਮਿਸ ਹੋਈ ਜੀ, ਤੱਕੋ ਡੁੱਬਾ ਸੀ ਕਾਕ ਕੋਣੀ, ਟਰਾਈ ਕਰਸਾਂ ਫਿਰ ਇਨਸ਼ਾਅੱਲਾ, ਸੱਟੋ ਜੀ ਤੁਸੀਂ, ਬੱਚਾ ਚੈੱਕ ਕਰੀ ਕਿਨੋ,
ਬਸ ਪਿੱਛੋਂ ਢਿੱਲ ਦੇ ਜੋੜੋ ਥੋੜ੍ਹੀ ਜਿਹੀ ਤਾਂ, ਪਿੱਛਾ ਸਿਖਲੇ ਟੰਗੀ ਰੋਟੋ, ਬਲਕਿ ਖੋਲੋ ਮੈਂ ਤੁਸੀਂ ਸਿਖਲਾ ਸੱਟਣਾ ਇੱਕ ਦੂਆ। ਮਾਸ਼ਾਅੱਲਾ ਜੀ, ਚਾਲ ਠੀਕ ਦੋ ਚਾਲ ਹੋਈ ਹੈ ਜੀ। ਕਾਕੜੇ ਕਿਹਾ ਸੀ ਪਤਾ ਨਹੀਂ, ਹੁਣ ਲੱਗਾ ਵਾ ਨਹੀਂ ਲੱਗਾ ਉਹਨਾਂ ਨੂੰ, ਖਾਲੀ ਹੈ, ਮਿਸ ਹੋਈ ਗਈ, ਲਾਈ ਕੜਿਆ ਸੀ। ਇਹ ਮਾਸ਼ਾਅੱਲਾ ਜੀ, ਇੱਕ ਡੋੜਾ ਚਾਲ ਹੋਣੀ ਪਈ ਆ ਤੱਕੋ, ਲਾਈਵ ਚਾਲ ਤੁਹਾਨੂੰ ਦੱਸਣੇ ਆ, ਚੈੱਕ ਕਰੋ। ਢਾਲ ਆਉਂਦੇ ਸੀ ਚੱਲਾ ਜਿਹਾ, ਚੈੱਕ ਕਰੋ, ਲੱਗਾ ਬਸ, ਲਾਓ ਜੀ ਆਰਾਮ ਨਾਲ, ਛਿਕੋ ਛਿਕੋ ਸਰ, ਮੱਖ ਲਾਈ ਉੜਿਆ ਕਾਕ। ਸੱਪਲ ਜੀ ਲਈ ਗਿਆ ਜੀ ਨਾਲੋਂ, ਚਲੋ ਕੋਈ ਗੱਲ ਨਹੀਂ, ਵੀ ਲਾਇਆ ਜੀ ਤਾਂ ਕਿਸੇ ਕੋਲੋਂ 30 ਚਾਲ ਸਾੜੀ ਮਿਸ ਹੋਈ ਹੈ, ਇਹ ਚੀਜ਼ਾਂ ਲੱਗੀਆਂ ਰਹਿਣੀਆਂ, ਨੋ ਟੈਨਸ਼ਨ। ਹਰ ਵਾਰੀ ਈਦ ਤਾਂ ਨਹੀਂ ਨਾ ਹੋਣੀ, ਕੁਛ ਜਗ੍ਹਾ ਖਾਲੀ ਵੀ ਜਾਣਾ ਪੈਣਾ, ਸ਼ਿਕਾਰ ਨਾ ਹਿੱਸਾ ਹੈ, ਠੀਕ ਹੈ। ਲਾਓ ਜੀ ਬੱਚਾ ਲਾਓ, ਫਿਰ ਸੱਟੋ ਸਿੱਥਾ ਹੀ ਹੈ, ਜਾਣਾ ਨਹੀਂ ਹੁਣ, ਹੁਣ ਇਸ ਵੇਲੇ ਹੁਣ ਟਾਈਮ ਹੈ, ਚੱਲ ਆ ਨਾ ਡਿਗਰੀ ਤੋਂ ਬਾਅਦ। ਅੱਜ ਜੀ ਆ ਸਕੀ ਜੀ 3 ਚਾਲਾਂ ਮਿਸ ਕੀਤੀਆਂ ਜੀ, ਅੱਜ ਜੀ ਉਹ ਸ਼ਿਕਾਰ ਹੱਥਾਂ 'ਚ ਨਹੀਂ ਆਇਆ, ਕੋਈ ਗੱਲ ਨਹੀਂ, ਇੰਜੋਇਮੈਂਟ ਹੈ, ਟੈਨਸ਼ਨ ਵਾਲੀ ਗੱਲ ਹੀ ਕੋਈ, ਅੱਜ ਨਹੀਂ ਲੱਗਾ ਕੱਲ੍ਹ ਫਿਰ ਲੱਗ ਸੀ। ਅਸਲ ਇਸਨੇ ਸਭ ਤੋਂ ਮੇਨ ਵਜ੍ਹਾ ਹੈ ਕਿ ਪਾਣੀ ਥੋੜ੍ਹਾ ਜਿਹਾ ਲੈਣਾ ਪਿਆ, ਇਸ ਮਜ਼ਾ ਹੈ ਸ਼ਿਕਾਰ ਹੈ, ਬਹੁਤ ਸਾਰਾ ਫਰਕ ਹੈ। ਬਾਕੀ ਇੱਧਰ ਵਿਊ ਚੈੱਕ ਕਰੋ, ਮਾਸ਼ਾਅੱਲਾ ਸੂਰਜ ਹੈ ਨਾ ਵੀ।
ਹਾਂ ਜੀ ਦੋਸਤੋ, ਟਾਈਮ ਤਕਰੀਬਨ ਕਾਫੀ ਹੋ ਗਿਆ, ਕੁਛ ਚਾਲਾਂ ਚਾਰ ਮਿਸ ਹੋਈਆਂ ਜਨਾਬ, ਤੇ ਕੋਣੀ ਕੋਈ ਅੱਜ ਕੋਈ ਹੱਥਾਂ 'ਚ ਆਈ ਕੋਈ ਜੀਤ, ਚਾਰ ਚਾਲਾਂ ਮਿਸ ਹੋਈਆਂ ਕਿ ਲਾਈਵ ਚਾਲ ਵੀ ਤੁਸੀਂ ਦੱਸੀ, ਤੇ ਹਾਲਾਤ ਬੜੇ ਟਾਇਟ ਆ ਅੱਜ ਕੋਣੀ, ਬਿਲਕੁਲ ਜਨਾਬ ਕਾਹ ਕੇ ਨਹੀਂ ਹੱਲੇ ਪਈ ਸੀ। ਸਭ ਤੋਂ ਬੜੀ ਮੇਨ ਰੀਜ਼ਨ ਮੈਂ ਜਿਹੜਾ ਰਿਜ਼ਲਟ ਕੱਢਿਆ ਨਾ ਉਹ ਇਹ ਹੈ ਕਿ ਪਾਣੀ ਜਨਾਬ ਨੀਚੇ ਜਾ ਰਿਹਾ ਬਹੁਤ ਜਲਦ, ਤੇ ਉਹ ਜਿਹੜਾ ਜਨਾਬ ਉਸ ਨਾਲ ਜਿਹੜਾ ਉਹ ਜ਼ਿਆਦਾ ਇਸ ਨੇ ਫਰਕ ਪੈਣਾ ਪਿਆ। ਬਹਰਹਾਲ ਅੱਜ ਜਨਾਬ ਤੁਸਾਂ ਪਹਿਲੇ ਤਾਂ ਤੱਕਿਓ ਸਨ ਡਰੋਨ ਕਲਿੱਪ, ਤਾਂ ਉਮੀਦ ਕਰਸਾਂ ਤੁਸਾਂ ਕਿ ਚੰਗੇ ਲੱਗੇ ਹੋ ਸਰ। ਠੀਕ ਹੈ, ਮੈਂ ਚਲੋ ਮੈਂ ਚਲੋ ਜੀ ਡਰੋਨ ਕਲਿੱਪ ਹੀ ਬਣਾਉਣ ਕਿਉਂਕਿ ਮੌਸਮ ਬੜਾ ਪਿਆਰਾ ਅਤੇ ਬੜਾ ਸਾਫ਼ ਹੈ, ਤਾਂ ਸ਼ਿਕਾਰ ਚਲੋ ਅੱਜ ਨਹੀਂ ਤਾਂ ਕੱਲ੍ਹ ਫਿਰ ਲੱਗੀ, ਅਸੀਂ ਕੋਈ ਰੋਜ਼ ਹੀ ਲੱਭਣੇ ਹਾਂ, ਤਾਂ ਕੋਣੀ ਇਹ ਚੀਜ਼ਾਂ ਲੱਗੀਆਂ ਰਹਿਣੀਆਂ, ਸ਼ਿਕਾਰਾਂ ਦਾ ਹਿੱਸਾ ਹੈ, ਕੁਦਰ ਲੱਗਣੀ ਕੁਦਰ ਨਹੀਂ ਲੱਗਣੀ, ਟੈਨਸ਼ਨ ਨਾਟ, ਅੱਜ ਨਹੀਂ ਤਾਂ ਕੱਲ੍ਹ ਫਿਰ ਇਨਸ਼ਾਅੱਲਾ ਵਿਚਕਲਾਂ 'ਚ ਆਈਆਂ ਕੋਣੀ, ਵਿਚਕਲਾਂ ਜਿਸ ਆਈ ਗਈਆਂ ਇਨਸ਼ਾਅੱਲਾ ਫਿਰ ਪ੍ਰੋਪਰ ਸ਼ਿਕਾਰ ਹੋ ਸੀ, ਤਾਂ ਜੁਨੂ ਮਾਦਿਲ ਵੀ ਆਈ ਇੱਕ ਦਿਹਾੜਾ, ਇਨਸ਼ਾਅੱਲਾ ਤੁਸਾਂ ਕਿ ਪਲਾਕਾ ਦਾ ਸ਼ਿਕਾਰ ਕਰਾਸਾਂ। ਠੀਕ ਹੈ, ਉੱਥੇ ਵੀ ਕਰਸਾਂ, ਤਾਂ ਹੁਣ ਤੱਕਣੇ ਆ ਅਜੇ ਮਾਦਿਲਾ ਕੋਲ ਕੋ 10 ਮਿੰਟ ਤੱਕਣੇ ਆ, ਤਾਂ ਫਿਰ ਇਨਸ਼ਾਅੱਲਾ ਬੋਰੀਆ ਬਿਸਤਰ ਜਿਹੜਾ ਆਪਣਾ ਟੱਪਣੇ ਆ। ਹਨੇਰਾ ਵੀ ਪਹਿਲਾਂ ਜਾਣਾ ਪਿਆ ਹੁਣ, ਕਿਉਂਕਿ ਹਨੇਰਾ ਝੜਾ ਨਹੀਂ ਵਜਾ, ਕਿਉਂਕਿ ਬਾਰਿਸ਼ ਵੀ ਲੱਗੀ ਸੀ ਨਹੀਂ, ਬਾਰਿਸ਼ ਨਹੀਂ ਆਇਆ, ਪਿਛਲੇ ਕੋਈ ਦੱਸੀ ਵੀ ਨਹੀਂ ਕਿ ਬਾਰਿਸ਼ ਉਹ ਸੀ ਲਿਆਦਾ ਜਨਾਬ। ਇੱਕ ਵਾਰੀ ਚਾਲ ਇਸ ਡੋਰਾ ਕੀ ਵੀ ਹੋਈ ਹੈ ਜਨਾਬ, ਇਹ ਜਿਹੜੀ ਲੱਗੀ ਵੀ ਡੱਬੇ ਵਾਲੀ ਇਸ ਕੀ ਹੋਈ ਹੈ, ਤਾਂ ਬਾਅਦ ਵਿੱਚ ਜਨਾਬ ਕੋਣੀ, ਅਤੇ ਤਿੰਨ ਚਾਰ ਚਾਲਾਂ ਕਾਕਾ ਪਰ ਵੀ ਹੋਈਆਂ, ਇਹ ਕਿਸ ਕੀ ਹੋਈ ਹੈ, ਤੁਸਾਂ ਲਾਈਵ ਚਾਲ ਤਾਂ ਕੀ ਸੀ, ਠੀਕ ਹੈ ਉਸ ਕੀ ਤਾਂ ਕੁਛ ਛਿੜਿਆ ਹੀ ਕੋਣੀ, ਅਤੇ ਇੱਕ ਉਹ ਮਿੰਡੀ ਦਾ ਲੱਗੀ ਸੀ ਚਾਲ ਹੋਣੀ ਪਈ ਅਗਲੇ ਵਾਲੀ ਕੀ, ਅਤੇ ਉਦੋਂ ਜੁਲਨੇ ਹਾਂ ਥੋੜ੍ਹਾ ਜਿਹਾ ਸੰਗੀ ਦੱਸਣੇ ਹਾਂ, ਕਿਉਂਕਿ ਇੱਥੇ ਕਿਸੇ ਨੂੰ ਪਾਣੀ ਇੱਥੇ ਜੀ ਅਸੀਂ ਜਾਵੇ ਸੀ ਚੱਪਲਾਂ ਮਿਲ ਰਹੀਆਂ ਵਾ, ਅਤੇ ਡੱਬਾ ਵੀ ਉਹ ਰੱਖੇ ਆ, ਐਸ ਕਰਕੇ ਕਿ ਚਾਹ ਲਾਉਣੀ ਪਈ ਸੀ। ਠੀਕ ਹੈ, ਹੁਣ ਫਿਰ ਥੋੜ੍ਹਾ ਜਿਹਾ ਜਨਾਬ ਇਹ ਜਿਹੜਾ ਹੈ ਫਿਰ ਕੱਲੀ ਗਿਆ, ਚਾਲਾਂ ਇੰਨਾ ਦੋਵਾਂ ਕਿਤਾਬਾਂ ਹੋਣੀਆਂ, ਤਾਂ ਇੱਕ ਜਾਂ ਉਸ ਕੀ ਹੋਣੀ ਆ ਜਿਹੜਾ ਉੱਧਰ ਦੂਏ ਨੰਬਰ ਪਰ ਹੈ, ਇੰਨਾ ਵਿਚਾਰਿਆਂ ਕਿ ਕੁਛ ਇੰਨਾ ਹੀ ਹੋਣੀ, ਅਜੇ ਪਤਾ ਨਹੀਂ ਕਿਆ ਵਜ੍ਹਾ ਰੁਸੀਆਂ ਵਾਂ ਅੱਜ। ਇਹ ਮੱਛੀ ਵੀ ਖੇਨੀ ਪਈ ਹੈ ਜੀ, ਬੜੀ ਰੰਗੀਨ ਗੱਲ ਹੈ, ਅੱਜ ਜਗ੍ਹਾ ਜਗ੍ਹਾ ਜਨਾਬ ਮੱਛੀ ਹੈ, ਪੂਰੇ ਕਸਾਈ ਖੇਨੀ ਪਈ ਹੈ, ਖੇਨੀ ਤਾਂ ਇੱਦਾਂ ਦੂਈ ਹੈ, ਇਹ ਗੁਲਫਾਮ ਹੋਈ ਗਏ ਪੱਠੇ ਇੱਦਾਂ ਉਹ ਚੀਜ਼ ਖੇਨੀ ਹੈ। ਠੀਕ ਹੈ ਜੀ ਦੋਸਤੋ, ਡੋਰਾਂ ਪੱਟੀ ਉੜੀਆਂ, ਬਾਕੀ ਇਹ ਬੱਚੇ ਰਹਿ ਗਏ ਸ਼ੀਸ਼ੇ ਨੇ ਬੱਚੇ, ਦਾਦਾ ਇਹਨਾਂ ਕੀ ਕਰਸਾਂ ਛੋੜਸਾਂ ਔਰ ਰਿਲੀਜ਼ ਕਰਸਾਂ, ਐਂ ਤਾਂ ਕਿਸੇ ਕੋਲ ਵਿੱਚ ਇਹ ਬਲਕਿ ਇੱਧਰ ਛੋਨੇ ਹਾਂ ਤਾਂ ਕਿ ਇੱਧਰ ਲੱਗੀ ਜਾਂਦੇ ਪਾਣੀ ਲੈ, ਤਾਂ ਇੱਕ ਝਿੰਗਾ ਵੀ ਹੈ ਵਿੱਚ, ਇਹ ਜਨਾਬ ਲਏ ਜਾ ਸਕਦਾ, ਇੱਕ ਬੱਚੇ ਦੀ ਡੈਥ ਹੋਈ ਹੈ, ਬਾਕੀ ਹੈ ਕਿ ਗਏ ਆਜ਼ਾਦ ਹੋਈ ਗਏ। ਚਲੋ ਜੀ ਇੱਕ ਡੋਰ ਹੀ ਗਿਆ ਇਸ ਕੀ ਪੱਟ ਸਾਂ, ਮੈਂ ਤਾਂ ਬਾਕੀ ਸਾਰੀਆਂ ਪੱਟੀ ਉੜੀਆਂ। ਅੱਛਾ ਜੀ ਦੋਸਤੋ, ਡੋਰਾਂ ਛੋਰਾਂ ਪੱਟੀ ਉੜੀਆਂ ਕਿਉਂਕਿ ਬਾਰਿਸ਼ ਵੀ ਲੱਗੀ 'ਚ ਨਹੀਂ ਆਏ, ਤਾਂ ਮੈਂ ਚੱਖੜ ਪਿਆ ਤਾਂ ਕੰਮ ਖਰਾਬ ਹੋ ਗਿਆ ਸੀ, ਸ਼ਿਕਾਇਤ ਕੋਈ ਨਹੀਂ ਹੋਈਆਂ ਹੋਇਆ, ਤਾਂ ਚਲੋ ਚਾਲਾਂ ਛਾਲਾਂ ਹੋਈਆਂ, ਫਿਰ ਕਿ ਚੰਗੀਆਂ ਚਾਲਾਂ ਹੋਈਆਂ ਅੱਜ ਨਾ ਕਾਮਯਾਬੀ ਹੋਈ ਹੈ, ਅਤੇ ਵੀਡੀਓ ਜ਼ਿਆਦਾਤਰ ਵਿੱਚ ਤੁਹਾਨੂੰ ਡਰੋਨ ਕਲਿੱਪ ਤੱਕ ਹੀ ਹੋ ਸਕਣ, ਤਾਂ ਬਾਇਆ ਤੁਸਾਂ ਕੀ ਕੈਸੇ ਲੱਗੇ, ਤਾਂ ਚੈਨਲ ਲਾਜ਼ਮੀ ਸਬਸਕ੍ਰਾਈਬ ਕਰੀ ਰਹੇ, ਲਿਖੀ ਦਿਓ ਇਜਾਜ਼ਤ, ਅੱਲਾ ਸੋਹਣੇ ਵਾਲਾ ਹੈ, ਇਨਸ਼ਾਅੱਲਾ ਮਿਲ ਸਕਦਾ ਕਿ ਨੈਕਸਟ ਵੀਡੀਓ ਵਿੱਚ ਫੀ ਮਾਨ ਅੱਲਾ।